वाहिगुरु जी का खालसा वाहिगुरु जी की फतेह जी। अजय प्रवीण है वीर, असी दिखावांगे एक 18 साल बाद वीर अज अपने परिवार को मिलन लग्या। 2-3 साल का इहदा बेटा सी जदों इह घरों निकलिया सी, मेहनत मजदूरी करन पंजाब च आया सी, पर इत्थे किसे घटिया सोच दे लोकां ने इहनूं गुलाम बना के रख लिया। इहनूं कुट कुट के कम करन लई गुहा चक्कण लई मजबूर किया जाता सी, ते रात नूं बन्न दित्ता जांदा सी संगल नाल, ते सवेरे सारा दिन तों कम कराया जांदा सी जबरदस्ती। उस तों बाद उत्थे मोटर दे उपर जिन्हां दे खेत चों रहिंदा सी उह जिमीदार कहाउण दे वैसे हक्कदार नहीं, वैसे उहनूं जिमीदार कहीए, उहनां दे मोटर दे उत्ते पए दे इहदे हत्थां नूं करंट लग गया। रात नूं कमरे च बंद करके रख दित्ता जांदा सी इहनूं, उहदे नाले दीआं हत्थ दीआं उंगलां। प्रवीण दिखाई बेटा, आ देखो दोन्ने हत्थ मच गए इहदे, ते दोनों पैर भी मच गए सी। उस तों बाद जदों इहदे हत्थ पैर गल गए, इहनूं उहनां ने अपने पिंड तो कितने 20-25 किलोमीटर दूर सुट दिता बॉर्डर एरिए तरन तारण डिस्ट्रिक्ट दे। उत्थे गुरद्वारा साहब के बाहर पिया कई दिनों तो कीड़िया तो खादा जा रहा सी। गुरु घर च कोई मत्था टेकन गए, कुछ वीर ने सानू फोन करके दस्या, वीडियो बना के भेजी। फिर साडे टीम के मैंबर उत्थों जाके इहनूं बलजीत सिंह हुणी वीर हुणी लैके आए, तो प्रवीण वीर नूं इहदा नाम असीं प्रवीण लै रहे हैं क्योंकि इहने अपना नाम प्रवीण दस्या सी। पर जदों हुण इहनूं थोड़ी जी सुध बुध आई, इहने अपना एड्रैस दस्या, नाम दस्या, तो असी यदा फिर गूगल के जरिए एड्रैस कढ के ये घर तक अप्रोच की, उत्थे पुलिस नाल गल हुई तो यदा परिवार लभ गया। तो ये परिवार से यदि घर घरवाली यदि धर्म पत्नी इनू मरिया होया समझ के वह विधवा मनी बैठी सी अपने आप में, यदा किरिया करम भी करी बैठे थे। इन्हों किसी ने कहता सी भी वह ट्रेन के थले कट के वो मौत हो गई है, तो उन्होंने यदा किरिया करम भी करता सदा जो शराध भोग भाग से पा चुके थे। वह तो 3 साल का निका जहाँ घर च एक बेटा से जो घरों आया से वह नाम बिपन से, तो अज वह 20-22 साल का हो गया। तो अज जी धर्म पत्नी अज वो दोबारा सुहागण हो गई है उस वाहगुरु की कृपा न, उस अल्लाह उस राम की मेहर ना। तो यदा बेटा जिहड़ा अनाथ से अपने प्यो तो बिना पलिया, अज वह अपने बाप नूं पहली बार देखने जा रहा, असी उन्होंने सामने लैके जाने। तो तुसी देखियो किदां यह परिवार अपने नूं किदां मिलदा अज 18 साल बाद, तो किदां इदां हजारां ही लोग ने होर बहुत लखां ही लोग ने जिहड़े पंजाब दे विच गुलामी की जिंदगी ज्यों रहे ने, उस पंजाब जिहड़ा गुलामी लई लड़दा रहा। ये प्रवीण जे बेटा है तुम्हारा बिपन, जे घरवाली है तुम्हारी, पत्नी है तुम्हारी, ये प्रवीण भाई जानत हो? ओ देखो बेटा, बेटा को अरे इधर आ भी बिपन, मिलो यार, मिलो, कौन है जी, मिलो यार, जफ्फी पा के मिलो भाई प्रवीण। ए भाई अरविंद, कौन है जी, बेटा है तुम्हारा, देखो इसके चेहरे पे, वही बेटा है जब छोटा सा था 3 साल का छोड़ के आ गए थे घर से। हे प्रवीण भाई पहचानते हो? जे देखो घरवाली तुम्हारी, माथे में आप संदूर डाला है, 18 साल बिना संदूर के जी है वो, उस वो अपने आप को विधवा मान रही थी। आप क्या काम करती थी बहन जी? भैन दियां अखां दे हंझू दसदे ने भी वह किन्नी तकलीफ दे विच रही आ। छोटे छोटे बच्चियां नूं उहने किद्दां इस अपने बेटे नूं पालिया, मजदूरी करके लोकां दे घरां च कम करके अपने बच्चे नूं पालिया, पढ़ाया लिखाया। बिपन कितना पढ़ाया तू? हैं रोण मत, अरे रोना नहीं है भाई, अब तो खुशी का टाइम आ गया है भाई, अपने पिताजी को मिल रहे हो तुम, है ना? तो कर्म आपकी अच्छी, किस्मत अच्छी है आपकी, जो आपको भगवान ने आपका बाप मिला दिया आप, ठीक है, कोई बात नहीं। कि इन्हां दे दुख बयान नहीं हो सकते, इन्हां दी तकलीफ आ जिहड़ी उह दसी नहीं जा सकती, अज इन्हां दे मन दे विच की चल रहा तिन्हां दे उह भी समझिया नहीं जा सकता। प्रवीण इस टाइम तौर पौर होया खड़ा, उहनूं समझ ही नहीं आ रही भी इह की चल रहा मेरी जिंदगी च। 18 साल जिंदगी दे जी, नाम भी बदलता प्रवीण रखता, अरविंद इसका नाम क्या है, अरविंद पासवान, हाँ। अरविंद पासवान, आपके जो आधार कार्ड वोटर कार्ड है उस पे अरविंद पासवान नाम रखा हुआ है ना, लेकिन अभी तक पेपर कौन से हैं दिखाओ, पापा की कोई फोटो बनानी है? जहाँ बैठो प्रवीण, जहाँ पे बैठ जाओ भाई, बैठ जाओ जहाँ। तो ये सारे जज्बात आ जिहड़े इन्हां दे, इन्हां नूं बयान तां नहीं कर सकदे, पर प्लीज़ समझो जिहड़े तुहाडे आस पास लोग इदां दे रखे हुए ने गुलाम बना के। एक पिंड च 10-10 बंदे, 20-20 बंदे, 25-25 बंदे आ,
ਜਿਹੜੇ ਇੱਦਾਂ ਰੱਖਿਆ। ਦੇਖੋ ਅਰਵਿੰਦ ਦਾ ਵੋਟਰ ਆਈ ਡੀ ਕਾਰਡ ਆ ਅਤੇ ਅਰਵਿੰਦ ਦੀ ਤਸਵੀਰ ਅਤੇ ਅੱਜ ਦਾ ਚਿਹਰਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬਿਲਕੁਲ ਮੈਚ ਕਰਦਾ ਵਾ। ਅਤੇ ਇਹ ਅਰਵਿੰਦ ਪਾਸਵਾਨ ਨਾਂ ਦਾ, ਪਿਤਾ ਜੀ ਦਾ ਨਾਂ ਹੈਗਾ ਨਗੇਸ਼ਵਰ ਪਾਸਵਾਨ, ਅਤੇ ਇਹਦੀ ਉਮਰ ਆ ਜਿਹੜੀ ਜਨ ਕੀ ਲਿਖਿਆ 2002 ਦੇ ਵਿੱਚ, 1/1/2002 ਦੇ ਵਿੱਚ ਇਹਦੀ ਉਮਰ 28 ਸਾਲ ਦੀ ਸੀਗੀ। ਅਤੇ ਅੱਜ ਮੰਨ ਲਓ ਇਹ ਵੀਰ ਦੀ 18 ਸਾਲ ਹੋਰ ਐਡ ਕਰਦੀ ਉਹਦੇ ਵਿੱਚ, ਅਤੇ 28 ਦੇ ਵਿੱਚ 18 ਪਾ ਦਈਏ ਤਾਂ ਮੰਨ ਲਓ ਅੱਜ ਵੀਰ 40 ਸਾਲ ਦੇ ਕਰੀਬ, 40 ਤੋਂ ਕਿਉਂ 50 ਦੇ ਕਰੀਬ ਹੋਣ ਵਾਲਾ, 55-56 ਸਾਲ ਦਾ ਹੋ ਗਿਆ। ਅਤੇ ਅੱਜ ਇਹ ਬੰਦਾ 18 ਸਾਲਾਂ ਬਾਅਦ ਆਪਣੇ ਪਰਿਵਾਰ ਦੇ ਵਿੱਚ ਚੱਲਿਆ। ਅਤੇ ਇਸ ਇਨਸਾਨ ਦੀ ਗਲਤੀ ਕੀ ਸੀ ਵੀ ਇਹ ਪੰਜਾਬ ਦੇ ਵਿੱਚ ਆਇਆ ਸੀ ਮਿਹਨਤ ਮਜ਼ਦੂਰੀ ਲਈ ਆਪਣੇ ਬੱਚਿਆਂ ਦੇ। ਬੈਠ ਜਾਓ ਬਹਿਣ ਜੀ, ਬੈਠ ਜਾਓ, ਜੇ ਬੈਗ ਪਰੇ ਰੱਖ ਦਿਉ, ਉਧਰ ਰੱਖ ਦਿਉ ਬੈਗ, ਬੈਠੀਏ ਆਪ, ਇੱਧਰ ਆ ਜਾਓ ਬਾਈ, ਆਪ ਵੀ ਵਿਪਨ ਜਹਾਂ ਪਿਆ ਜਾਓ, ਛੋਟੇ ਲਾਲ ਇੱਧਰ ਲੈ ਕੇ ਆਓ ਵੀਲਚੇਅਰ ਆਪਣੀ। ਅਤੇ ਇਹ ਮਿਹਨਤ ਮਜ਼ਦੂਰੀ ਲਈ ਪੰਜਾਬ 'ਚ ਆਇਆ ਸੀ ਆਪਣੇ ਬੱਚੇ ਦੀ ਚੰਗੀ ਜ਼ਿੰਦਗੀ ਲਈ, ਭਵਿੱਖ ਲਈ ਇਹ ਪੰਜਾਬ 'ਚ ਆਇਆ ਸੀ ਅਰਵਿੰਦ ਪਾਸਵਾਨ। ਇਸੇ ਤਰ੍ਹਾਂ ਹੀ ਇਹ ਛੋਟੇ ਲਾਲ ਆ, ਛੋਟੇ ਲਾਲ ਮੂੰਹ ਸੇ ਉਤਾਰ ਲਓ ਬੇਟਾ ਥੋੜ੍ਹਾ, ਛੋਟੇ ਲਾਲ ਵੀ ਪੰਜਾਬ ਦੇ ਵਿੱਚ ਇੱਦਾਂ ਹੀ ਫਸਿਆ। ਇਹ ਵੀ ਉਸੇ ਏਰੀਏ ਤੋਂ ਹੀ ਮਿਲਿਆ, ਤਰਨ ਤਾਰਨ ਡਿਸਟ੍ਰਿਕਟ ਤੋਂ ਹੀ ਇਹ ਵੀਰ ਮਿਲਿਆ, ਤਰਨ ਤਾਰਨ ਡਿਸਟ੍ਰਿਕਟ ਤੋਂ ਭਿੱਖੀ ਪਿੰਡ ਦੇ ਬੱਸ ਅੱਡੇ ਤੋਂ ਸਾਨੂੰ ਇਹ ਵੀਰ ਮਿਲਿਆ। ਇਹ ਦੱਸਦਾ ਵੀ ਮੱਕੜ ਸਿੰਘ ਨਾਂ ਦਾ ਕੋਈ ਸਰਦਾਰ ਸੀ ਜਿਹਦੇ ਘਰ ਇਹਨੂੰ ਰੱਖਿਆ ਹੋਇਆ ਸੀ। ਇਹ ਜੰਮੂ ਦੇ ਵਿੱਚ ਕੰਮ ਕਰਦਾ ਸੀਗਾ, ਲੇਬਰ ਕਰਦਾ ਸੀ। ਜਦੋਂ ਲੋਕਡਾਊਨ ਹੋਇਆ ਪਿਛਲੇ ਸਾਲ ਤਾਂ ਜੰਮੂ ਦੇ ਵਿੱਚ 370 ਧਾਰਾ ਲਾਗੂ, ਕਰਫਿਊ ਹੋ ਗਿਆ, ਇਹਨਾਂ ਨੂੰ ਜੰਮੂ 'ਚੋਂ ਕੱਢਤਾ। ਇਹ ਪੰਜਾਬ 'ਚ ਆਪਣੇ ਅੰਮ੍ਰਿਤਸਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਟੇਸ਼ਨ 'ਤੇ ਆ ਕੇ ਫਸ ਗਏ, ਉੱਥੇ ਟ੍ਰੇਨਾਂ ਬੰਦ ਹੋ ਗਈਆਂ। ਉੱਥੋਂ ਇਹਨੂੰ ਇੱਕ ਆ ਕੇ ਬੰਦਾ ਮੋਟਰਸਾਈਕਲ 'ਤੇ ਆਉਂਦਾ, ਇਹਨੂੰ ਲੈ ਜਾਂਦਾ ਵੀ ਆਪਣੇ ਕੰਪੈਨ ਦਾ ਕੰਮ ਆ, ਤੂੰ ਕੰਮ ਕਰੇਂਗਾ? ਇਹ ਕਹਿੰਦਾ ਕਰ ਲਾਂਗੇ, ਵਿਹਲੇ ਹੀ ਬੈਠੇ ਹਾਂ। ਇਹਨੂੰ ਉਹ ਘਰੇ ਲੈ ਗਿਆ, ਘਰੇ ਲਿਜਾ ਕੇ ਉਹਨੇ ਇਹਨੂੰ ਗੋਹੇ ਦਾ, ਮੱਝਾਂ ਦਾ ਕੰਮ, ਗੋਬਰ ਦਾ ਕੰਮ ਕਰਾਉਣਾ ਸ਼ੁਰੂ ਕਰਤਾ। 10-15 ਦਿਨ ਇਹਨੇ ਵਧੀਆ, 20 ਦਿਨ ਕੰਮ ਕੀਤਾ। ਜਦੋਂ ਇਹਨੇ ਉਹ ਤੋਂ ਪੈਸੇ ਮੰਗੇ ਤਾਂ ਉਹਨੇ ਪੈਸੇ ਨਹੀਂ ਦਿੱਤੇ, ਇਹਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ। ਇਹਨੂੰ ਲੱਗਿਆ ਵੀ ਸੁਭਾਅ ਸ਼ਾਇਦ ਇੱਦਾਂ ਦਾ ਹੋਊਗਾ, ਪਰ ਜਦੋਂ ਬਿਨਾਂ ਕੰਮ ਤੋਂ ਕੁੱਟਣਾ ਤਾਂ ਵੀ ਫਿਰ ਇਹਨੂੰ ਮਹਿਸੂਸ ਹੋਇਆ ਵੀ ਮੈਂ ਇਹ ਕੰਮ ਨਹੀਂ ਕਰਨਾ। ਜਦੋਂ ਇਹਨੇ ਉੱਥੋਂ ਜਾਣ ਦੀ ਕੋਸ਼ਿਸ਼ ਕੀਤੀ ਤਾਂ ਇਹਨੂੰ ਸੰਗਲਣਾ ਬੰਨਣਾ ਸ਼ੁਰੂ ਕਰਤਾ। ਰਾਤ ਨੂੰ ਇਹਨੂੰ ਬੰਨ ਦਿੱਤਾ ਜਾਂਦਾ ਸੀ, ਸਵੇਰੇ ਇਹਨੂੰ ਖੋਲ੍ਹ ਕੇ ਸਾਰਾ ਦਿਨ ਇਹਤੋਂ ਗੋਹਾ ਚੁਕਾਇਆ ਜਾਂਦਾ ਸੀ। ਇੱਕ ਦਿਨ ਜਿੱਦਣ ਇਹਨੇ ਕੰਮ ਤੋਂ ਜਵਾਬ ਦਿੱਤਾ ਤਾਂ ਕੁੱਟ ਤਾਂ ਰੋਜ਼ ਪੈਂਦੀ ਸੀ ਇਹਦੇ, ਪਰ ਉਸ ਦਿਨ ਫਿਰ ਇਹਨੂੰ ਲੋਹੇ ਦੀ ਰਾੜ ਨਾਲ ਇਹਦੀ ਲੱਤ ਤੋੜਤੀ ਦੋ ਥਾਵਾਂ ਤੋਂ। ਉਸ ਤੋਂ ਬਾਅਦ ਇਹ ਕਈ ਦਿਨ ਉੱਥੇ ਹੀ ਪਿਆ ਰਿਹਾ, ਤੂੜੀ ਵਾਲੇ ਕਮਰੇ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਨਾ ਤੁਰ ਹੁੰਦਾ ਸੀ। ਫਿਰ ਇਹਨੂੰ ਇੱਕ ਦਿਨ ਮੋਟਰਸਾਈਕਲ 'ਤੇ ਬਿਠਾ ਕੇ ਪਿੰਡਾਂ 'ਚ ਘੁਮਾਈ ਗਿਆ, ਗੇੜੇ ਦਵਾਈ ਗਿਆ। ਉਸ ਤੋਂ ਬਾਅਦ ਇਹਨੂੰ ਭਿੱਖੀ ਪਿੰਡ ਦੇ ਬੱਸ ਅੱਡੇ ਦੇ ਕੋਲ ਸੁੱਟ ਗਿਆ, ਉੱਥੇ ਪੈ ਦੇ ਦੀ ਲੱਤ 'ਚ ਕੀੜੇ ਪੈ ਗਏ। ਇਹ ਵੀਰ ਨੇ ਸਾਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ ਇਸ ਵੀਰ ਦੀ, ਸਾਨੂੰ ਕਿਸੇ ਵੀਰ ਨੇ ਵੀਡੀਓ ਬਣਾ ਕੇ ਭੇਜੀ। ਇਹਨੇ ਆਪਣਾ ਨਾਮ ਛੋਟੇ ਲਾਲ ਦੱਸਿਆ, ਐਡਰੈਸ ਵੀ ਪਤਾ ਇਹਨੂੰ, ਬੇਟਾ ਬੇਟੀ ਹੈ ਇਹਦੇ, ਦੋ ਬੱਚੇ ਆ। ਕਹਾਂ ਕਾ ਰਹਿਣੇ ਵਾਲਾ ਹੈ ਛੋਟੇ ਲਾਲ? ਯੂਪੀ ਮੁਰਾਦਾਬਾਦ। ਗਾਓਂ ਕੌਣ ਸਾ ਹੈ? ਕੌਣ ਸਾ? ਮੈਂ ਜੋ ਛੋਟੇ ਲਾਲ ਜਬ ਮਾਰਤਾ ਪੀੜਤਾ ਥਾ, ਬਿਨਾ ਵਜੇ ਮਾਰਤਾ ਥਾ, ਕਿਆ ਕਰ? ਮਾਨਾ ਜਬ ਛੁੱਟੀ ਮੰਗਤੇ ਸੀ, ਜਾਣਾ ਚਾਹਤੇ ਸੀ। ਕੋਈ ਪੈਸਾ ਦਿਆ ਤੇਰੇ ਕੋਲ? ਜਿਤਨਾ ਟਾਈਮ ਕੰਮ ਕੀਆ ਕੋਈ ਪੈਸਾ ਨਹੀਂ ਦਿਆ? ਯਾਨੀ ਕਿ ਇਹਦਾ ਦਿਮਾਗੀ ਸੰਤੁਲਨ ਠੀਕ ਆ, ਇਹਦਾ ਤਾਂ ਵਿਚਾਰਾ ਜਿਹੜਾ ਦਿਮਾਗੀ ਸੰਤੁਲਨ ਵੀ ਵਿਗੜ ਗਿਆ, ਮੈਂਟਲੀ ਅਪਸੈਟ ਹੋ ਗਿਆ, ਕਿਉਂਕਿ ਕਰੰਟ ਲੱਗਣ ਨਾਲ ਪੂਰੀ ਬਾਡੀ ਦੀ ਜਿਹੜੀ ਇਹਦੀ ਯਾਨੀ ਕਿ ਡੈਮੇਜ ਹੋ ਗਈ ਆ। ਦੋਨੋਂ ਪੈਰ ਡੈਮੇਜ ਹੋ ਗਏ ਆ, ਆਹ ਦੋਨੋਂ ਹੱਥ ਦੇਖੋ, ਦਸੇ ਦੀਆਂ ਦਸੇ ਉਂਗਲਾਂ, ਇੱਕ ਅੰਗੂਠਾ ਬਚਿਆ, ਇਹ ਵੀ ਕੰਮ ਨਹੀਂ ਕਰਦਾ ਹੁਣ। ਹੱਥ ਦੇ ਦਸੇ ਉਂਗਲਾਂ ਇਹਦੀਆਂ ਮੱਚ ਗਈਆਂ ਕਰੰਟ ਦੇ ਨਾਲ। ਫਿਰ ਉਸ ਤੋਂ ਬਾਅਦ ਵੀ ਇਹਨੂੰ ਸੁੱਟ ਦਿੱਤਾ ਜਾਂਦਾ। ਦੇਖੋ ਕਿੱਡੀ ਘਟੀਆ ਦੁੱਖ ਦੀ ਅਤੇ ਕਿੱਡੀ ਸ਼ਰਮ ਦੀ ਗੱਲ ਆ ਵੀ ਉਹ ਸਾਡੇ ਪੰਜਾਬ ਦੇ ਵਿੱਚ ਰਹਿੰਦੇ ਨੇ, ਉਹ ਲੋਕ ਉਹਨਾਂ ਦੀ ਸੋਚ ਕਿੱਦਾਂ ਦੀ ਆ। ਅਸੀਂ ਪਹਿਲਾਂ ਵੀ ਬਹੁਤ ਵਾਰੀ ਕਿਹਾ, ਬਾਰਡਰ ਏਰੀਏ ਦੇ ਵਿੱਚ ਇੱਦਾਂ ਦੇ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਹੋ ਸਕਦੇ ਆ ਇੱਦਾਂ ਦੇ ਬੰਦੇ, ਘਰੋਂ ਘਰ ਰੱਖੇ ਹੋਏ ਆ, ਬਹੁਤ ਘਰਾਂ 'ਚ ਰੱਖੇ ਹੋਏ ਆ। ਜ਼ਿਆਦਾ ਸਾਰਿਆਂ ਨੂੰ ਅਸੀਂ ਬਦਨਾਮ ਨਹੀਂ ਕਰਦੇ, ਪਰ ਜ਼ਿਆਦਾ ਘਰਾਂ ਦੇ ਵਿੱਚ ਬਾਰਡਰ ਏਰੀਏ ਦੇ ਵਿੱਚ ਇਹਨਾਂ ਨੂੰ ਫੌਜੀ ਦੇ ਨਾਂ ਨਾਲ ਪੁਕਾਰਿਆ ਜਾਂਦਾ, ਫੌਜੀ ਕਿਹਾ ਜਾਂਦਾ ਇਹਨਾਂ ਨੂੰ। ਘਰਾਂ 'ਚ ਰਾਤ ਨੂੰ ਬੰਨ ਦਿੱਤਾ ਜਾਂਦਾ। ਇੱਕ ਪਿੰਡ ਦੇ ਵਿੱਚ ਤਾਂ ਇੱਦਾਂ ਵਾ, ਖੂਹ ਬਣਿਆ ਪੁਰਾਣੇ ਖੂਹ, ਰਾਤ ਨੂੰ ਖੂਹ ਦੇ ਵਿੱਚ ਉਤਾਰ ਕੇ ਬੰਦਿਆਂ ਨੂੰ ਪੌੜੀ ਖਿੱਚ ਲਈ ਜਾਂਦੀ ਆ, ਦਿਨੇ ਪੌੜੀ ਸਿੱਟਦੇ ਆ, ਸਵੇਰਿਓਂ ਬਾਹਰ ਕੱਢਦੇ ਆ, ਸਾਰਾ ਦਿਨ ਕੰਮ ਕਰਾਉਂਦੇ ਆ, ਰਾਤ ਨੂੰ ਫਿਰ ਖੂਹ 'ਚ ਵਿੱਚ ਜਾਂ ਕਮਰੇ 'ਚ ਬੰਦ ਕਰ ਦਿੰਦੇ ਆ, ਸੰਗਲਾਂ ਨਾਲ ਬੰਨ ਦਿੰਦੇ ਆ। ਬਹੁਤ ਬੰਦੇ ਇੱਦਾਂ ਦੇ ਮੰਦਬੁੱਧੀ ਜਾਂ ਇੱਦਾਂ ਦੇ ਚੰਗੇ ਭਲੇ ਬੰਦੇ ਵੀ। ਛੋਟੇ ਲਾਲ ਦਾ ਦਿਮਾਗੀ ਸੰਤੁਲਨ ਨਹੀਂ ਸੀ ਖਰਾਬ,
ਛੋਟੇ ਲਾਲ ਫਿਜ਼ੀਕਲੀ ਬਿਲਕੁਲ ਫਿੱਟ ਸੀ, ਬਸ ਇੱਕ ਸਟੇਸ਼ਨ 'ਤੇ ਫਸਿਆ ਹੋਇਆ ਸੀ, ਉੱਥੋਂ ਵੜਿਆ ਕੇ ਇੱਕ ਵਾਰੀ ਲੈ ਗਏ ਇਹਨੂੰ, ਉਦੋਂ ਬਾਅਦ ਇਹਦੇ ਨਾਲ ਆਹ ਹਾਲਾਤ ਕੀਤੇ ਆ। ਹੁਣ ਇਹਦੀ ਪਲਾਸਟਰ ਲੱਗਿਆ, ਲੱਤ 'ਚ ਪੱਸ ਪੈ ਗਈ, ਦੋ ਤਿੰਨ ਥਾਵਾਂ 'ਤੇ ਟੁੱਟੀ ਹੋਈ ਆ ਲੱਤ, 5-6 ਮਹੀਨੇ ਹੋ ਗਏ ਇਹਨੂੰ ਸਾਡੇ ਕੋਲ ਵਿਚਾਰੇ ਨੂੰ, ਗਾਂਵ ਪਿੰਡ ਜਾਣਾ ਚਾਹੁੰਦਾ, ਅਤੇ ਅਸੀਂ ਇਹਨੂੰ ਇਹੀ ਬੇਨਤੀ ਕੀਤੀ ਹੈ ਕੋਈ ਨਾ ਤੂੰ ਠੀਕ ਹੋ ਕੇ ਆਪਣੇ ਪੈਰਾਂ ਸਿਰ ਹੋ ਕੇ ਜਾਈਂ, ਅਸੀਂ ਤੇਰੀ ਮਦਦ ਜਿੰਨੀ ਹੋ ਸਕੂ ਕਰਾਂਗੇ। ਅਤੇ ਇੱਦਾਂ ਬਹੁਤ ਸਾਡੇ ਕੋਲ ਵੀਡੀਓ ਆ, ਫੋਟੇਜ ਆ, ਅਸੀਂ ਪਹਿਲਾਂ ਵੀ ਬੜੀ ਵਾਰ ਬੇਨਤੀਆਂ ਕੀਤੀਆਂ ਵੀ ਕੋਈ ਮਦਦ ਕਰੋ, ਕੋਈ ਪ੍ਰਸ਼ਾਸਨ ਮਦਦ ਕਰੋ, ਕੋਈ ਸਾਡਾ ਮੀਡੀਆ ਮਦਦ ਕਰੇ, ਸੋਸ਼ਲ ਮੀਡੀਆ ਰਾਹੀਂ ਅਸੀਂ ਆਪਣੀ ਆਵਾਜ਼ ਉੱਥੇ ਤੱਕ ਪਹੁੰਚਾ ਰਹੇ ਹਾਂ। ਇਲੈਕਟ੍ਰੋਨਿਕ ਮੀਡੀਆ ਚੈਨਲ ਆ ਜਿਹੜੇ ਸਾਡੇ ਨਿਊਜ਼ ਚੈਨਲ ਆ, ਉਹਨਾਂ ਨੂੰ ਬੇਨਤੀ ਆ ਵੀ ਉਹ ਆਵਾਜ਼ ਚੁੱਕਣ, ਡੀਸੀ ਸਾਹਿਬ ਨਾਲ ਗੱਲ ਕਰੀਏ, ਡੀਜੀਪੀ ਸਾਹਿਬ ਨਾਲ ਗੱਲ ਕਰੀਏ, ਸੀਐਮ ਸਾਹਿਬ ਤੱਕ ਆਵਾਜ਼ ਪਹੁੰਚੇ, ਜਿਹੜੇ ਪਿੰਡਾਂ 'ਚ ਇੱਦਾਂ ਦੇ ਲੋਕ ਕੰਮ ਕਰਾ ਰਹੇ ਨੇ ਜਿਨ੍ਹਾਂ ਤੋਂ ਮੰਦਬੁੱਧੀ ਲੋਕਾਂ ਤੋਂ, ਉਹਨਾਂ ਦੀ ਆਈਡੈਂਟੀਫਿਕੇਸ਼ਨ ਹੋਵੇ ਵੀ ਜਿਹੜਾ ਬੰਦਾ ਜਿਹਦੇ ਘਰ ਕੰਮ ਕਰਦਾ ਉਹਦਾ ਕੁਛ ਲੱਗਦਾ ਉਹ, ਜਾਂ ਉਹਨੂੰ ਕੋਈ ਪੈਸੇ ਦਿੱਤੇ ਜਾਂਦੇ ਆ, ਜਾਂ ਉਹ ਸਰੀਰਕ ਤੌਰ 'ਤੇ ਜਾਂ ਮਾਨਸਿਕ ਤੌਰ 'ਤੇ ਉਹ ਕੰਮ ਕਰਨ ਦੇ ਕਾਬਲ ਹੈਗਾ, ਨਹੀਂ ਤਾਂ ਗੋਪਾਲ ਬਾਪੂ ਵਰਗੇ, ਜਮਾਤੂ ਬਾਈ ਵਰਗੇ, ਪਤਾ ਨਹੀਂ ਕਿੰਨੇ ਬਾਬੂ ਰਮੇਸ਼ ਚੰਦ ਸ਼ਰਮਾ ਵਰਗੇ ਕਿੰਨੇ ਬੰਦੇ ਆ ਜਿਹੜੇ ਬਾਈ ਜ਼ਿੰਦਗੀਆਂ ਕੱਢਤੀਆਂ ਉਹਨਾਂ ਨੇ ਗੁਲਾਮੀ 'ਚ। ਇਹ ਵੀ ਜੇ ਇਹਦੇ ਕਰੰਟ ਨਾ ਲੱਗਦਾ ਇਹਨੂੰ ਕਿਹੜਾ ਸਿੱਟਣਾ ਸੀ ਉਹਨਾਂ ਨੇ। ਇਹ ਵੀ ਉੱਥੇ ਜਦੋਂ ਇੱਦਾਂ ਦੇ ਹਾਲਾਤ ਆ, ਜਦੋਂ ਕੋਈ ਇੱਦਾਂ ਦਾ ਬੰਦਾ ਜੇ ਤਾਂ ਬਿਮਾਰ ਹੋ ਜਾਂਦਾ, ਅਪਾਹਜ ਹੋ ਜਾਂਦਾ, ਉਹਨੂੰ ਸੁੱਟ ਦਿੱਤਾ ਜਾਂਦਾ, ਜੇ ਕੋਈ ਮਰ ਜਾਂਦਾ ਤਾਂ ਉੱਥੇ ਟੋਆ ਪੱਟ ਕੇ ਦੱਬ ਦਿੱਤਾ ਜਾਂਦਾ, ਗੱਲ ਹੀ ਖਤਮ, ਮੁੱਦਾ ਹੀ ਖਤਮ ਕਰ ਦਿੰਦੇ ਆ। ਇਹ ਸੋਸ਼ਲ ਮੀਡੀਆ 'ਤੇ ਤੁਸੀਂ ਵੀਡੀਓ ਦੇਖਿਓ, ਇੱਦਾਂ ਦੀਆਂ ਵੀਡੀਓ ਜਿਹਨਾਂ ਦੀਆਂ ਡੈੱਡ ਬੋਡੀਆਂ ਟੋਇਆਂ ਦੇ ਵਿੱਚੋਂ ਕਢਾਈਆਂ ਗਈਆਂ। ਅੱਜ ਉਹਦੀ ਪਤਨੀ ਜਿਹੜੇ ਹੱਥਾਂ ਨਾਲ ਉਹਨੇ ਸੰਧੂਰ ਪਾਇਆ ਸੀ, ਉਹਨਾਂ ਹੱਥਾਂ ਨੂੰ ਹੱਥ ਲਾ ਲਾ ਦੇਖ ਰਹੀ ਹੈ ਵਿਚਾਰੀ ਵੀ ਕੀ ਬਣ ਗਿਆ ਸਾਡਾ, ਕੀ ਸੋਚ ਰਹੀ ਆ ਉਹ, ਉਹਦੇ ਦਿਲ 'ਤੇ ਕੀ ਬੀਤ ਰਹੀ ਆ, ਉਹਦੇ ਬੇਟੇ ਦੇ ਦਿਲ 'ਤੇ ਕਿਆ ਕੀ ਬੀਤ ਰਹੀ ਆ, ਇਹ ਅਸੀਂ ਬਿਆਨ ਨਹੀਂ ਕਰ ਸਕਦੇ। ਛੋਟੇ ਲਾਲ ਦੇ ਦਿਲ 'ਤੇ ਕੀ ਬੀਤਦੀ ਆ, ਇਹਦੇ ਬੱਚੇ ਇਹਨੂੰ ਉਡੀਕ ਰਹੇ ਆ ਘਰ ਦੇ ਵਿੱਚ, ਕੋਈ ਇਹਨੂੰ ਫੋਨ ਨੰਬਰ ਕੋਈ ਮੋਬਾਈਲ ਨੰਬਰ ਵੀ ਯਾਦ ਨਹੀਂ ਸੀ, ਸੁਨੇਹਾ ਭੇਜਣ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਹਜੇ ਤੱਕ ਕੋਈ ਇਹਦਾ ਘਰੇ ਲਿੰਕ ਨਹੀਂ ਹੋਇਆ। ਪਰ ਇੱਦਾਂ ਦੇ ਬਹੁਤ ਲੋਕ ਨੇ ਜਿਹੜੇ ਤੁਹਾਡੇ ਆਸ ਪਾਸ ਤੁਹਾਡੇ ਪਿੰਡਾਂ ਦੇ ਵਿੱਚ ਹੀ ਨੇ, ਪਲੀਜ਼ ਆਵਾਜ਼ ਉਠਾਓ, ਕੁਛ ਹੋਰ ਨਹੀਂ ਕਰ ਸਕਦੇ, ਇੱਕ ਵੀਡੀਓ ਬਣਾ ਕੇ ਭੇਜ ਦਿਓ, ਸਾਨੂੰ ਭੇਜੋ, ਅਸੀਂ ਡਾਟਾ ਤਾਂ ਇਕੱਠਾ ਕਰੀਏ, ਅਸੀਂ ਡਾਟੇ ਨੂੰ ਤਾਂ ਘੱਟੋ ਘੱਟ ਇਕੱਠਾ ਕਰਕੇ ਇੱਕ ਦਿਨ ਪ੍ਰਸ਼ਾਸਨ ਦੇ ਮੂਹਰੇ ਰੱਖੀਏ। ਵਿਪਨ ਕੈਸਾ ਲੱਗ ਰਿਹਾ ਹੈ ਬੇਟਾ, ਕਿਆ ਬੋਲਣਾ ਚਾਹਤੇ ਹੋ, ਕਿਆ ਲੱਗ ਰਿਹਾ ਜਬ ਬਾਪ ਕੇ ਬਿਨਾਂ ਜ਼ਿੰਦਗੀ ਨਿਕਲੀ, ਇੱਕਦਮ ਸੇ ਪਤਾ ਚਲਾ ਤੇਰਾ ਬਾਪ ਹੈ ਜੋ ਜ਼ਿੰਦਾ ਹੈ, ਪੁਲਿਸ ਨੇ ਬਤਾਇਆ ਥਾ ਘਰ ਜਾ ਕੇ, ਹੈ ਨਾ, ਪੁਲਿਸ ਗਈ ਥੀ ਘਰ, ਤੋ ਫਿਰ ਕੈਸਾ ਮਹਿਸੂਸ ਹੋਇਆ, ਯਕੀਨ ਆਇਆ ਥਾ, ਯਕੀਨ ਨਹੀਂ ਆਇਆ, ਤੋ ਜਬ ਵੀਡੀਓ ਦੇਖਾ ਤੋ ਤਬ ਯਕੀਨ ਆਇਆ, ਜੀ ਦੋ ਤਿੰਨ ਸਾਲ ਕਾ ਥਾ ਤੂੰ ਜਬ ਸੇ ਘਰ ਚਲਾ ਗਿਆ ਥਾ, ਬਿਲਕੁਲ ਪਤਾ, ਮਾਂ ਨੇ ਤੋ ਯਹੀ ਬਤਾਇਆ ਬੇਟਾ ਆਪਕਾ ਪਿਤਾ ਜੀ ਮਰ ਚੁੱਕੇ ਹੈ ਨਾ, ਬਚਪਨੇ ਮੇਂ ਚਲੇ ਗਏ ਥੇ ਵੋ, ਯਹੀ ਬੋਲਾ। ਕਿਆ ਕੰਮ ਕਰਤੇ ਹੋ ਵਿਪਨ? ਕੁਛ ਕੰਮ ਨਹੀਂ ਕਰਤੇ, ਥੋੜਾ ਸਾ ਖੇਤੀਬਾੜੀ ਕਰਤੇ ਹੈ ਸਭ, ਖੇਤੀਬਾੜੀ ਹੈ ਪਰ ਪਰ ਅਬ ਬਾਪ ਤੁਮਾਰਾ ਆ ਗਿਆ ਘਰ ਪੇ, ਤੇਰੇ ਸਾਥ ਸਹਾਰਾ ਬਨੇਗਾ, ਇੱਕ ਬੇਟੇ ਕੋ ਬਾਪ ਕਾ ਬਹੁਤ ਸਹਾਰਾ ਹੋਤਾ ਹੈ, ਸਿਰ ਪੇ ਹਾਥ ਹੋਤਾ ਹੈ ਨਾ ਬਾਪ ਕਾ, ਤੋ ਚਾਹੇ ਵੋ ਕਾਮ ਵੀ ਨਹੀਂ ਕਰੇਗਾ ਤੋ ਸਹਾਰਾ ਰਹੇਗਾ, ਤੋ ਤੇਰੇ ਕੋ ਔਰ ਹੌਸਲਾ ਮਿਲੇਗਾ ਕਾਮ ਕਰਨੇ। ਕੀ ਜਜ਼ਬਾਤ ਹੈ ਇਹਦੇ, ਕੀ ਜਦੋਂ ਛੋਟੇ ਲਾਲ ਆਪਣੇ ਬੱਚਿਆਂ ਨੂੰ ਮਿਲੂਗਾ ਉਹਨਾਂ ਦੇ ਕਿੱਦਾਂ ਦੇ ਜਜ਼ਬਾਤ ਹੋਣਗੇ। ਅੱਜ ਅਰਵਿੰਦ ਪਾਸਵਾਨ ਆਪਣੇ ਬੱਚਿਆਂ ਨੂੰ ਮਿਲੇ, ਵਿਪਨ ਪਾਸਵਾਨ ਔਰ ਗੁੱਡੀ ਪਾਸਵਾਨ ਉਹਦੀ ਵਾਈਫ, ਕਿਆ ਨਾਮ ਹੈ ਇਸਕਾ ਪ੍ਰਵੀਨ, ਇਸਕਾ ਨਾਮ ਕਿਆ, ਗੁੱਡੀ ਹੈ, ਗੁੱਡੀ ਕੋ ਅਬ ਤੂੰ ਮਿਲਾ ਇਤਨੀ ਦੇਰ ਬਾਅਦ, ਮਨ ਕੋ ਖੁਸ਼ੀ ਲਗਾ, ਅੱਛਾ ਲਗਾ, ਮਨ ਮੇਂ ਖੁਸ਼ੀ ਹੈ ਪ੍ਰਵੀਨ, ਹੇ ਭਾਈ ਖੁਸ਼ੀ ਲਗਾ, ਹੈਂ ਕਿਆ ਲਗਾ, ਕੁਛ ਨਹੀਂ ਲੱਗ ਰਿਹਾ, ਜਾਣੀ ਕਿ ਦਿਮਾਗੀ ਵੀ ਅਪਸੈੱਟ ਹੋਇਆ ਪਿਆ ਵਿਚਾਰਾ, ਕਿਉਂਕਿ ਇੱਕ ਬੰਦੇ ਨੂੰ ਰੋਜ਼ ਕੁੱਟਣਾ, ਉਹ ਤੋਂ ਗੋਬਰ ਚੁਕਾਉਣਾ, ਕੰਮ ਕਰਾਉਣਾ, ਰਾਤ ਨੂੰ ਸੰਗਲਣਾ ਬੰਨ੍ਹ ਦਿੱਤਾ ਜਾਣਾ ਉਹਨੂੰ, ਅਤੇ ਉਹਦੇ ਦਿਲ 'ਤੇ ਕੀ ਵੀ ਉਹਦਾ ਦਿਮਾਗ ਕਿੱਥੋਂ ਕੰਮ ਕਰੂ, ਕਿਉਂਕਿ ਦਿਲ ਅਤੇ ਦਿਮਾਗ ਤਾਂ ਬੰਦ ਹੋ ਜਾਂਦੇ ਨੇ ਉਦੋਂ ਜਦੋਂ 18 ਸਾਲ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਉਸ ਕਾਲ ਕੋਠੜੀ 'ਚ, ਉਸ ਨਰਕ ਨੁਮਾ ਘਰ 'ਚ, ਉਸ ਨਰਕ ਨੁਮਾ ਜ਼ਿੰਦਗੀ ਦੇ ਵਿੱਚ ਕੱਢਿਆ ਹੋਵੇ, ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਬਹੁਤ ਲੋਕ ਨੇ ਹਜੇ ਵੀ, ਆਪਾਂ ਨੂੰ ਸਾਰਿਆਂ ਨੂੰ ਇਹ ਗੱਲਾਂ ਵਿਚਾਰਨੀਆਂ ਪੈਣੀਆਂ, ਆਪਣੇ ਵੱਲੋਂ ਉਂਗਲ ਕਰਕੇ ਆਪਣੇ ਆਪ ਨੂੰ ਸਵਾਲ ਪੁੱਛਣਾ ਪੈਣਾ ਵੀ ਅਸੀਂ ਕੀ ਕਰਦੇ ਹਾਂ ਆਪਣੇ ਸਮਾਜ ਦੇ ਲਈ, ਅਸੀਂ ਕੀ ਕਰਦੇ ਹਾਂ ਸੋਨੇ ਦੀ ਚਿੜੀ ਕਹਿਣ ਵਾਲੇ ਪੰਜਾਬ ਦੇ ਲਈ।
एक दूजे नूं माड़ा कहना क्या बोले जे वाला इसको दे देंगे एक और दे देंगे कोई बात तुसी भतीजे आ जाओ इधर आ जाओ भाई आप क्या लगे चाचा है तुम्हारा तुम्हारा भी भाई है तुम्हारा सगा भाई है चचेरा भाई है ते नाल आए भतीजा एक भरा आया नाल बेटा आया वाइफ आई है लैन ते पहला इस तो तुसी देखी सी वीडियो इहदे सस ते सहुरा ते इहदी साली वो इत्थे पंजाब च ही काम करदे वह भी आके मिल के गए आ ते अज ओह प्रवीण नूं इह लैन आया परिवार अरविंद नूं क्योंकि प्रवीण साडे नाम मूँह ते चढ़ चुके क्योंकि असीं इहनूं प्रवीण ही कह रहे हैं पिछले सत्त महीनों तो ये 11/27/11/2020 नूं ये वीर सानू तरन तारण साहब तो मिलिया सी गुरद्वारा साहब बाबा बिधी चंद जी दे गुरद्वारा साहब दे बाहर सड़क ते दूसरी तरफ पिया कीड़ियां तो खादा जा रहा सी इहदे हत्थां च ते पैरां दे विच कीड़े पए होए सी अज ये वीर अपने परिवार दे विच चलिया तुहाडियां दुआवां तुहाडियां अरदासां तुसीं जिहड़े भी परिवारक मैंबर दी असीं वीडियो शेयर करदे हो तुसीं लखां वार उहनां नूं दुआवां दिंदे हो अरदासां करदे हो उन्हां दी जिंदगी दे विच कुछ चंगा हो सके अज अरविंद की जिंदगी अरविंद पासवान की जिंदगी कुछ चंगा होण जा रहा आने वाला जीवन भी यदा चंगा खुशियां भरिया होवे ये भी जरूर अरदास करो तो सच्चे पातशाह वाहिगुरू सानू भी साफ मन नाल चंगी नीत नाल कर सकीए छोटे लाल सीधे बैठो बेटा छोटे लाल वर्गे इदां दे वीर जिहड़े पंजाब च एक चंगी मेहनत मजदूरी लई आउंदे ने उह इत्थे आके जदों इदां दे घटिया लोकां दे चुंगल च फस जांदे ने ਉਹਨਾਂ ਨੂੰ ਆਜ਼ਾਦ ਕਰਾ ਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕਰ ਅਸੀਂ ਪਹੁੰਚਾ ਸਕੀਏ ਸਾਨੂੰ ਵਾਹਿਗੁਰੂ ਹਿੰਮਤ ਬਖਸ਼ਣ ਇੰਨੀ ਤੁਹਾਨੂੰ ਵੀ ਸਮੱਤ ਬਖਸ਼ਣ ਤੁਸੀਂ ਆਪਣੇ ਆਸ ਪਾਸ ਧਿਆਨ ਰੱਖ ਸਕੋ ਆਵਾਜ਼ ਬੁਲੰਦ ਕਰ ਸਕੋ ਜੇ ਤੁਹਾਡੇ ਨੇੜੇ ਤੇੜੇ ਕੋਈ ਇੱਦਾਂ ਦਾ ਇਨਸਾਨ ਜ਼ਿੰਦਗੀ ਜੇ ਕੱਟ ਰਿਹਾ ਪਿੱਛੇ ਸਾਡੀ ਸੁਸਾਇਟੀ ਦਾ ਬੋਰਡ ਲੱਗਿਆ ਹੋਇਆ ਇਹ ਬੋਰਡ ਦੇ ਵਿੱਚ ਜੇ ਤਸਵੀਰਾਂ 'ਚ ਤੁਸੀਂ ਦੇਖੋ ਬਾਪੂ ਰਮੇਸ਼ ਚੰਦ ਸ਼ਰਮਾ ਇਹ ਵੀ ਗੁਲਾਮ ਬਣਾ ਕੇ ਰੱਖਿਆ 35-40 ਸਾਲਾਂ ਬਾਅਦ ਛਡਾਇਆ ਘਰ ਲੱਭਿਆ ਹਿਮਾਚਲ 'ਚ ਮਾਂ ਬਾਪ ਵੀ ਡੀਕਦੇ ਡੀਕਦੇ ਮਰ ਚੁੱਕੇ ਸੀ ਬਾਪੂ ਗੋਪਾਲ ਇਹ ਵੀ ਬਾਪੂ ਮੁਖਤਿਆਰ ਸਿੰਘ ਚੱਕੀ ਵਾਲੇ ਦੇ ਘਰੇ ਮੋਗੇ ਜ਼ਿਲ੍ਹੇ 'ਚ ਆਜ਼ਾਦ ਕਰਾ ਕੇ ਲੈ ਕੇ ਆਉਂਦਾ ਗੁਲਾਮ ਬਣਾ ਕੇ ਦੌਰ ਦਾ ਰਹਿਣ ਵਾਲਾ ਮਾਂ ਬਾਪ ਇਹਦੇ ਵੀ ਦੁਨੀਆ ਤੋਂ ਜਾ ਚੁੱਕੇ ਸੀ ਕੋਈ ਕਿਸੇ ਪਰਿਵਾਰ ਲੱਭਿਆ 40-42 ਸਾਲਾਂ ਬਾਅਦ ਇਸੇ ਤਰ੍ਹਾਂ ਹੀ ਸਾਡਾ ਅਰੁਣ ਕੁਮਾਰ ਸ਼ੁਕਲਾ ਸਭ ਤੋਂ ਪਹਿਲਾ ਮੈਂਬਰ ਇਹ ਵੀ ਗੁਲਾਮ ਬਣਾ ਕੇ ਰੱਖਿਆ ਸੀ ਗੁਜਰਾਂ ਨੇ ਜਦੋਂ ਅਧਰੰਗ ਹੋ ਗਿਆ ਇਹਨੂੰ ਸੜਕ 'ਤੇ ਸੁੱਟ ਦਿੱਤਾ ਗਿਆ ਇੱਦਾਂ ਦੇ ਬਹੁਤ ਮੈਂਬਰ ਨੇ ਸਾਡੇ ਕੋਲ ਜਿਹੜੇ ਰਹਿ ਰਹੇ ਨੇ ਜਿਹੜੇ ਨਰਕ ਵਰਗੇ ਜੀਵਨ ਦੇ ਵਿੱਚੋਂ ਨਿਕਲ ਕੇ ਇੱਕ ਚੰਗਾ ਜੀਵਨ ਬਤੀਤ ਕਰ ਰਹੇ ਨੇ ਬਹੁਤ ਇੱਦਾਂ ਦੇ ਮੈਂਬਰ ਨੇ ਜਿਹੜੇ ਘਰਾਂ ਦੇ ਵਿੱਚ ਚਲੇ ਗਏ ਨੇ ਜਿਨ੍ਹਾਂ ਦੇ ਪਰਿਵਾਰ ਲੱਭ ਗਏ ਜਿਨ੍ਹਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਅਸੈਪਟ ਕਰ ਲਿਆ ਕਿ ਉਹ ਚੰਗਾ ਜੀਵਨ ਬਤੀਤ ਕਰ ਰਹੇ ਨੇ ਅੱਜ ਉਸੇ ਕੜੀ ਦੇ ਵਿੱਚ ਹੀ ਅਰਵਿੰਦ ਪਾਸਵਾਨ ਵੀ ਆਪਣੇ ਪਰਿਵਾਰ ਦੇ ਵਿੱਚ ਚੱਲਿਆ ਬੈਠੋ ਬੇਟਾ ਵਿਪਨ ਆਪਣਾ ਕਿਤਨਾ ਖਰਚਾ ਆਇਆ ਆਉਣੇ ਜਾਣੇ ਮੈਂ ਭਾੜਾ ਕਿਤਨਾ ਲਗਾ ਰਹੇ टिकट जो लग गया करता अभी तो लॉकडाउन की वजह से वहाँ का थोड़ा सा टिकट भी हो गया हाँ कितना लगा आपका चारों जानों का चार जन का पता है कुछ एक बंदे का टिकट कितना लगा यहीं पे टीटी को दिया आके कितना पैसा दिया 700-700 सबका चलो जितना भी लगेगा तो असं कोशिश कर रहे हैं ਇਹ ਵੀਰ ਦੀ ਮਦਦ ਕਰਨ ਦੀ ਜਿੰਨਾ ਵੀ ਇਹਨਾਂ ਦਾ ਆਉਣ ਜਾਣ ਦਾ ਕਿਰਾਇਆ ਲੱਗਿਆ ਉਹ ਅਸੀਂ ਇਹਨਾਂ ਨੂੰ ਦੇ ਕੇ ਭੇਜਾਂਗੇ ਦੂਸਰਾ ਇਹ ਵੀਰ ਦੀ ਮੈਡੀਸਨ ਚੱਲਦੀ ਆ ਉਹ ਦਵਾਈ 2 ਮਹੀਨਿਆਂ ਦੀ ਅੱਗੋਂ ਵੀ ਇਹਦੀ ਦਵਾਈ ਚੱਲਦੀ ਰਹੇ ਅਸੀਂ ਪਰਿਵਾਰ ਦੇ ਨਾਲ ਇਹ ਪ੍ਰੋਮਿਸ ਕਰਾਂਗੇ ਵੀ ਇਹਨਾਂ ਦਾ ਆਉਣ ਜਾਣ ਦਾ ਖਰਚਾ ਜਿਹੜਾ ਹਰ ਵਾਰ ਅਸੀਂ ਦੇਵਾਂਗੇ ਪ੍ਰਵੀਨ ਦੀ ਮੈਡੀਸਨ ਇੱਥੋਂ ਜੇ ਚੱਲਦੀ ਰਹਿ ਸਕਦੀ ਆ ਤਾਂ ਬਹੁਤ ਚੰਗੀ ਗੱਲ ਆ ਕਿਉਂਕਿ ਇਹਦਾ ਦਿਮਾਗੀ ਸੰਤੁਲਨ ਆ ਜਿਹੜਾ ਬਹੁਤ ਜ਼ਿਆਦਾ ਵਿਗੜ ਗਿਆ ਸੀ ਅਤੇ ਇਹ ਤਾਂ ਠੀਕ ਹੋ ਸਕਦਾ ਜੇ ਇਹਦੀ ਦਵਾਈ ਚੱਲਦੀ ਰਹੇ ਨਿਰੰਤਰ ਲਗਾਤਾਰ ਅਤੇ ਬਸ ਸਾਨੂੰ ਮਹਾਰਾਜ ਇਨ ਤਨਦੇਹੀ ਨਾਲ ਚੰਗੇ ਮਨ ਨਾਲ ਸਾਫ ਨੀਤ ਨਾਲ ਸੇਵਾ ਕਰਨ ਦਾ ਬਲ ਬਖਸ਼ਣ ਅਰਦਾਸ ਕਰਿਓ ਕਿ ਕਿਸੇ ਦਾ ਅੱਲਾ ਕਿਸੇ ਦਾ ਰਾਮ ਆ ਕਿਸੇ ਦਾ ਵਾਹਿਗੁਰੂ ਆ ਕਿਸੇ ਦਾ ਪਰਮੇਸ਼ਰ ਕਿਸੇ ਦਾ ਭਗਵਾਨ ਆ ਪਰ ਹੈ ਇੱਕੋ ਹੀ ਆ ਉਹ ਉਹਨੇ ਸਾਨੂੰ ਇੱਕੋ ਹੀ ਰਸਤਾ ਦੱਸਿਆ ਇਨਸਾਨੀਅਤ ਦੀ ਸੇਵਾ ਮਨੁੱਖਤਾ ਦੀ ਸੇਵਾ ਅਤੇ ਜੇ ਅਸੀਂ ਉਹ ਸਾਰੇ ਇਹ ਕਾਰਜ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਤਾਂ ਇੱਦਾਂ ਦੇ ਹਾਲਾਤ ਸਾਨੂੰ ਦੇਖਣੇ ਨਾ ਪੈਣ ਇੱਦਾਂ ਦੇ ਸਮਾਜ ਦੇ ਵਿੱਚ ਲੋਕ ਜੋ ਇੱਦਾਂ ਦਾ ਵਤੀਰਾ ਕਰਦੇ ਆ ਉਹਨਾਂ ਦੀ ਹਿੰਮਤ ਨਾ ਵਧੇ ਉਹਨਾਂ ਨੂੰ ਉੱਥੇ ਹੀ ਰੋਕਿਆ ਜਾ ਸਕਦਾ
18 साल वो पिंड के सामने सरपंच पिंड के किन्ने लोगों ने इनू अरविंद इनू प्रवीण उस घर के कुट खांद्या कम करद्या देखा हो किन्ने लोगों को पता हो भी इनू बन के रखा जाता रात को पर उन्होंने आवाज़ नहीं चुकी वो चुप रहे उन्होंने एको ही अपने आप नू अपने परिवार नू अपने आपदियाँ खुशियां नू मूहरे रख दिया भी आपां की लैना आपां नू की आ मैनू की आ मैं की लैना इस करके अज सानू पंजाब दे विच संताप भोगना पै रहा साडे बच्चे तड़फ तड़फ के साडियां अखां दे सामने मर रहे ने चिट्टे वर्गा दरिया छेवां दरिया साडे पंजाब च वग रहा किसान सड़कां ते बैठे ने धरने लाई सरकारी लीडर साडे सरकारां सानू लुट रहीआं साडी मदद करन दी बजाए समाज नू इक चंगी सिरजना देण दी बजाए अपना राजनीति वोटां दी राजनीति दे विच ओह अपना लगे होए ने अन्ना वंडे रेवड़ियां मुड़ मुड़ घरदिआं नू देवे ओह सिर्फ अपणिआं नू वंडण लगे होए ने पर सानू अपने वल उंगर करके पुछणा पैणा वी असीं की करदे आ सानू आवाज़ चुकणी पैणी आ सानू प्रशासन नू जगाउणा पैणा कुंभकर्णी नींद तों चाहे ओह अज दी जिहड़ी सरकार जिहड़ी अज राज कर रही पार्टी आ चाहे जिहड़ी 10 साल पहलां ला के गए ने ते जिहड़े आउण नू बैठे ने मूहरे तिआर बादशाह खिलारी इह सब चोर आ इह सब लटेरे आ इह सब इक्को थैली दे चट्टे बट्टे आ इहनां तों बचिया जावे जां इहनां नू बदलिया जावे ते इहनां नू बदलना साडे हत्थ दे विच आ उहनां नू सवाल पुछो उहनां दे उहनां दे उप्पर उहनां दी जिम्मेवारी पावो भी तुहाडी ड्यूटी की आ जित के गड्डियां 'च घुम के साडे ब्याह भोगां ते आ के हाजरी लवाउणा तुहाडी जिम्मेवारी नहीं साडा जीवन का पद्धर उच्चा चकना साडे समाज 'च इदां दीआं कमियां कृतियां जो चलदियां इहनां नू दूर करना तुहाडी ड्यूटी आ अज अरविंद 18 साल बाद अपने परिवार चलिया सानू बहुत ज़्यादा सुकून आ बड़ी खुशी है इस गल की ते दुख भी आ भी इह पंजाब दे विच गुलाम रहा बंदा 18 साल इस गल दा दी शर्म भी आ भी इह साडे समाज दे विच गुलाम रहा साडियां उहनां पीढ़ियां दे मत्थे ते कलंक लग गया अज जिहड़ियां पीढ़ियां ने गुलामी पिछे फांसियां ते चढ़ गए जिन्हां ने ईन नहीं मन्नी चरखड़ियां ते चढ़ गए कलाड़ियां 'च पीड़े गए अज उहनां दे मत्थे ते इह दाग लग रहे ने साडे इहनां दाग नूं मिटाउणा सौखा नहीं हैगा बड़ा औखा पर कोशिश तां करिए आप बस इन्नियां की बेनतियां प्लीज़ वीडियो नूं शेयर करियो जे कोई मीडिया हाउस साडी वीडियो नूं देखदा उहनां नूं बेनती आ घट्टो घट्ट इस आवाज़ नूं तां चुको इस आवाज़ नूं तां चुको भी DC साहब नूं पुछो DGP साहब नूं पुछो CM साहब नूं सवाल तां पुछो भी पंजाब 'च बहुत बंधुआ मजदूर छुट रहे ने भी उन्हां वास्ते तुसीं की कर रहे हो बंधुआ मजदूर वास्ते जिहड़ा कानून बणिआ कि उहदी पालना हो रही आ बस इन्ना प्लीज़ सवाल आपदी जिम्मेवारी जिहड़ी चौथे थंब दी संविधान दा चौथा थंब आ मीडिया आपदी जिम्मेवारी अदा करो तां जो आपां इदां दे वीरां दी जिंदगी 'च कुछ चंगा कर सकीए इदां दीआं भैणां दे सुहाग उन्हां नूं वापस दे सकीए इदां दे पुत्तरां नूं उन्हां दे बाप वापस दे सकीए वाहिगुरू जी का खालसा वाहिगुरू जी की फतह प्रवीण भाई कैसे हो ठीक है विपन आया लेने तेरे को हैं कितना बड़ा हो गया देखो विपन हैं ए प्रवीण अरविंद विपन कितना बड़ा हो गया इसका शादी मनाओगे विपन का शादी करेगा